दिल्ली मोर्चा फतेह करने उपरांत बड़ा पिंड के धन धन बाबा सिधाणा जी गुरद्वारा साहिब विखे शुकराना समागम करवाया गया, जिस विच विशेष तौर पर भारतीय किसान यूनियन दुआबा के प्रधान मनजीत सिंह राय, जमहूरी किसान सभा के जिला सकत्र जसविंदर सिंह ढेसी और हरजीत सिंह ढेसी ने शिरकत की, जिन्हों का पिंड वासियों वालों निघा स्वागत किया गया। इस मौके भारतीय किसान यूनियन दुआबा के सूबा प्रधान मनजीत सिंह राय ने कहा कि जेकर प्रधानमंत्री नरेंद्र मोदी पंजाब लिए कोई वड्डा ऐलान पैकेज देन जा रहे हैं तो किसानों उन्होंने विरोध नहीं करना चाहिए। उन्होंने कहा कि राकेश टकैत के कहे पर कोई भी किसान जथेबंदी संयुक्त किसान मोर्चे तो बाहर नहीं हो सकती। बलवीर सिंह राजेवाल और जगजीत सिंह डल्लेवाल विच चल रही शब्दी जंग बारे जो पूछा गया तो उन्होंने कहा कि दोनों ही सियाने और सुलझे हुए हैं, जिन्होंने जल्द ही इकट्ठा किया जाएगा। किसान जथेबंदियों का किसी भी पार्टी नाल चोणा भी समझौते की गल ते उन्होंने कहा कि यह फैसला बलवीर सिंह राजेवाल ही करनगे। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸਮਾਗਮ ਸੀਗਾ, ਬੜੇ ਪਿੰਡ ਦੀਆਂ ਸਮੂਹ ਸੰਗਤਾਂ ਨੇ ਰੱਖਿਆ ਸੀਗਾ ਵੀ ਜਿਹੜਾ ਦਿੱਲੀ ਮੋਰਚਾ ਫਤਿਹ ਹੋਇਆ ਅਤੇ ਉੱਥੇ ਜਿਹੜੇ 735 ਦੇ ਕਰੀਬ ਜਿਹੜੇ ਕਿਸਾਨ ਸ਼ਹੀਦ ਹੋਏ ਆ, ਉਹਨਾਂ ਲਈ ਇੱਥੇ ਜਿਹੜਾ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ ਅਤੇ ਸਾਰੇ ਬੁਲਾਰੇ ਜਿਹੜੇ ਮੇਨ ਆਗੂ ਆ ਮਨਜੀਤ ਸਿੰਘ ਜੀ ਰਾਏ, ਹੋਰ ਬੀ ਕੇ ਯੂ ਕਾਦੀਆਂ ਤੋਂ ਅਮਰੀਕ ਸਿੰਘ ਜੀ, ਭਾਰ ਸਿੰਘਪੁਰ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਜਲੰਧਰ, ਉਹ ਆਏ ਆ ਅਤੇ ਸਾਰਿਆਂ ਦਾ ਇੱਥੇ ਆਉਣ 'ਤੇ ਅਸੀਂ ਨਿੱਘਾ ਸਵਾਗਤ ਕੀਤਾ ਅਤੇ ਇਹਦੇ ਨਾਲ ਹੀ ਜਿਹੜਾ ਆ ਮਹਾਰਾਜ ਦਾ ਸ਼ੁਕਰਾਨਾ ਕੀਤਾ ਵੀ ਸਾਨੂੰ ਜਿਹੜਾ ਮੋਰਚਾ ਜੀ ਫਤਿਹ ਬਖਸ਼ੀ ਹੈ। ਇਹ ਪੱਥਰ ਅਸੀਂ ਤਦ ਲਿਆਂਦਾ, ਇਹ ਦਿੱਲੀ ਤੋਂ ਲਿਆਂਦਾ ਗਿਆ ਬੈਰੀਕੇਡ ਜਿਹੜਾ ਸਾਡੇ ਮੋਹਰੇ ਰੱਖਿਆ ਸੀ ਉਹਨੂੰ ਰੋਕਣ ਵਾਸਤੇ, ਕਿਉਂਕਿ ਸਾਡੇ ਬੜੇ ਪਿੰਡ ਦੀ ਟਰਾਲੀ ਜਿਹੜੀ ਆ ਪੂਰਾ ਜਿਹੜਾ ਮੋਰਚਾ ਚੱਲਿਆ 1 ਸਾਲ 13 ਦਿਨ ਦੇ ਕਰੀਬ, ਉੱਥੇ ਟਰਾਲੀ ਸਾਡੀ ਰਹੀ ਆ ਅਤੇ ਸਾਡੇ ਬੰਦੇ ਵਿੱਚ ਜਾਂਦੇ ਰਹੇ ਆ। ਇਹ ਉੱਥੋਂ ਅਸੀਂ ਨਿਸ਼ਾਨੀ ਲਿਆਂਦੀ ਵੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਵੀ ਜਿਹੜਾ ਇੱਕ 21ਵੀਂ ਸਦੀ ਦੇ ਵਿੱਚ ਵੀ ਇੱਕ ਜਿਹੜਾ ਅੰਦੋਲਨ ਹੋਇਆ ਸੀ, ਇੱਕ ਜੰਗ ਹੋਈ ਸੀ ਜਿਹੜੀ ਆ, ਉਹਦੇ ਵਿੱਚ ਜਿਹੜੀ ਜਿੱਤ ਪ੍ਰਾਪਤ ਕੀਤੀ ਆ ਤਾਂ ਉਹਦੀ ਨਿਸ਼ਾਨੀ ਵਜੋਂ ਇਹ ਪਿੰਡ 'ਚ ਰੱਖਿਆ ਗਿਆ ਲਿਆ ਕੇ ਗੁਰੂ ਘਰ ਦੇ ਵਿੱਚ। ਦੇਖੋ ਅਸੀਂ ਹੁਣ ਮੀਟਿੰਗ ਕਰਾਂਗੇ ਆਪਣੀ, ਮੀਟਿੰਗ ਕਰਕੇ ਉਹਦੇ ਬਾਅਦ ਡਿਸਕਸ ਕਰਕੇ ਫਿਰ ਦੇਖਦੇ ਹਾਂ ਕਿ ਅਗਲੀ ਰਣਨੀਤੀ ਤੈਅ ਕਰਨੀ ਆ। ਮੇਰਾ ਇਕੱਲੇ ਦਾ ਇਹ ਮੰਨਣਾ ਆਪਣਾ ਪਰਸਨ ਲਈ ਵੀ ਆਪਾਂ ਨੂੰ ਹਾਲ ਦੀ ਘੜੀ ਵਿਰੋਧ 'ਚ ਨਹੀਂ ਜਾਣਾ ਚਾਹੀਦਾ। ਜੇ ਪੰਜਾਬ ਵਾਸਤੇ ਕੋਈ ਪੈਕੇਜ ਲੈ ਕੇ ਆਉਂਦਾ ਹੈ ਤਾਂ ਆਪਾਂ ਨੂੰ ਉਹ ਪਹਿਲਾਂ ਲੈਣਾ ਚਾਹੀਦਾ। ਇਲੈਕਸ਼ਨ 'ਚ ਟਾਈਮ ਹੈ, ਵੋਟਾਂ 'ਚ ਟਾਈਮ ਹੈ, ਜਦੋਂ ਵਿਰੋਧ ਕਰਨਾ ਉਹ ਪਾਲਿਸੀ ਬਣਾ ਕੇ ਵਿਰੋਧ ਕਰ ਦਾਂਗੇ, ਪਰ ਜਿਹੜਾ ਪੰਜਾਬ ਵਾਸਤੇ ਜੇ ਕੋਈ ਚੀਜ਼ ਉਹ ਦੇ ਕੇ ਜਾਂਦਾ ਪਹਿਲਾਂ ਵੇਖੋ, ਜੇ ਨਹੀਂ ਕੁਛ ਦਿੰਦਾ ਫਿਰ ਕਰ ਲਓ ਵਿਰੋਧ, ਫਿਰ ਉੱਥੇ ਹੀ ਕਰ ਲਓ ਬੇਸ਼ੱਕ। ਪਰ ਮੈਂ ਇਹ ਮੇਰੀ ਭਾਵਨਾ ਹੈ ਕਿ ਪੰਜਾਬ ਲਈ ਜੇ ਕੁਝ ਮਿਲਦਾ ਤਾਂ ਪਹਿਲਾਂ ਲੈਣਾ ਚਾਹੀਦਾ। ਇਲੈਕਸ਼ਨ ਆ ਰਹੀ ਹੈ, 22 ਜਥੇਬੰਦੀਆਂ ਦਾ ਤੁਹਾਨੂੰ ਸਾਥ ਮਿਲਿਆ ਹੋਇਆ, ਪਰ ਕੁਝ ਜਥੇਬੰਦੀਆਂ ਸਾਫ਼ ਤੌਰ 'ਤੇ ਕਹਿ ਦਿੱਤਾ ਗਿਆ ਕਿ ਅਸੀਂ ਇਹ ਹੱਕ ਦੇ ਵਿੱਚ ਨਹੀਂ ਹੈਗੇ, ਜਥੇਬੰਦੀ ਸਾਡੇ ਨਾਲ ਜਿਹੜੀ ਇਹ ਚੋਣ ਦਾ। ਦੇਖੋ ਮੈਂ ਵੀ ਪਹਿਲੇ ਦਿਨ ਤੋਂ ਇਹ ਦੱਸਿਆ ਹੋਇਆ ਕਿ ਮੈਂ ਹੈ ਬਾਈਆਂ ਦਾ ਪਾਰਟ, ਪਰ ਸਾਡੀ ਜਥੇਬੰਦੀ ਇਲੈਕਸ਼ਨ ਨਹੀਂ ਲੜਨੀ, ਅਸੀਂ ਸਪੋਰਟ 'ਚ ਹਾਂ। ਮੈਂ ਪਹਿਲੇ ਦਿਨ ਤੋਂ ਇਹ ਸਪਸ਼ਟ ਕਰਤਾ ਸੀ, ਅਸੀਂ ਕੋਈ ਬਾਅਦ 'ਚ ਨਹੀਂ, ਸ਼ੁਰੂ ਤੋਂ ਹੀ ਇਹ ਗੱਲ ਆਖੀ ਸੀ ਕਿ ਅਸੀਂ ਇਲੈਕਸ਼ਨ ਨਹੀਂ ਲੜਾਂਗੇ, ਪਰ ਅਸੀਂ ਸਪੋਰਟਰ ਹੈਗੇ ਹਾਂ, ਡਟ ਕੇ ਸਪੋਰਟਰ ਹਾਂ। ਉਹ ਫੈਸਲਾ ਜਿਹੜਾ ਰਾਜੇ ਵਾਲਾ ਸਾਹਿਬ 'ਤੇ ਛੱਡਿਆ ਹੋਇਆ, ਉਹਨਾਂ ਨੇ ਫੈਸਲਾ ਲੈਣਾ ਜੋ ਅਸੀਂ ਉਹਨਾਂ ਨੂੰ ਆਖ ਦਿੱਤਾ ਸੀ, ਤੁਸੀਂ ਜੋ ਫੈਸਲਾ ਲਓਗੇ ਅਸੀਂ ਤੁਹਾਡੇ ਨਾਲ। ਜਥੇਬੰਦੀਆਂ ਨਾਲ ਰਹੀਆਂ ਸੰਘਰਸ਼ ਲੰਮਾ ਜਿਹੜਾ ਚੱਲਿਆ, ਇੱਕ ਜੁੱਕ ਮੁੱਠ ਹੋ ਕੇ ਇਹ ਚੱਲਿਆ 32 ਜਥੇਬੰਦੀਆਂ। ਪਰ ਜਿਹੜੇ ਹੁਣ ਪੰਜਾਬ ਦੇ ਵਿੱਚ ਆ ਕੇ ਜਦੋਂ ਇਲੈਕਸ਼ਨ ਦੀ ਵਾਰੀ ਆਈ ਹੈ ਅਤੇ ਡੱਲੇਵਾਲ ਸਾਹਿਬ ਅਤੇ ਰਾਜੇਵਾਲ ਦੇ ਜਿਹੜਾ ਬਿਆਨਬਾਜ਼ੀ ਆ, ਬੜੇ ਜਿਹੜਾ ਲੋਕਾਂ ਦੇ ਵਿੱਚ ਨਿਰਾਸ਼ਾ ਪਾਈ ਜਾ ਰਹੀ ਹੈ ਕਿ ਜਥੇਬੰਦੀਆਂ ਇੱਕ ਸੀਗੀਆਂ, ਪਰ ਪੰਜਾਬ 'ਚ ਆ ਕੇ ਇਹ ਹੁਣ ਫਿਰ ਦੁਬਾਰਾ ਤੋਂ ਉਹੀ ਖਿਲਰ ਗਈਆਂ ਜਥੇਬੰਦੀਆਂ। ਨਹੀਂ, ਕੋਈ ਨਹੀਂ ਖਿਲਰੀ। ਆਹ ਦੇਖਿਓ 15 ਤਰੀਕ ਨੂੰ ਮੀਟਿੰਗ ਆ ਦਿੱਲੀ, ਸਾਰੇ ਇਕੱਠੇ ਹੋਏ ਆ। ਇਹ ਪਰਿਵਾਰ ਦੇ ਵਿੱਚ ਦੋ ਭਾਂਡੇ ਆ, ਕਹਿੰਦੇ ਖੜਕਦੇ ਹੁੰਦੇ ਆ, ਪਰ ਅਸੀਂ ਬੜੇ ਆਗੂ ਨੇ ਉਹਨਾਂ ਨੂੰ ਬੇਨਤੀ ਕੀਤੀ ਹੱਥ ਬੰਨ ਕੇ ਕਿ ਆਪਸ ਵਿੱਚ ਹੀ ਕੋਈ ਕਲੇਸ਼ ਨਹੀਂ ਪਾਉਣਾ। ਇਹ ਜਿਹੜੀ ਇੱਕ ਗੁਲਦਸਤਾ ਬਣਿਆ ਹੁਣ SKM ਦਾ, ਇਹ ਗੁਲਦਸਤਾ ਪੂਰੇ ਦੇਸ਼ 'ਚ ਆਪਣੀ ਖੁਸ਼ਬੂ ਬਖੇਰੇਗਾ। ਇਹਨੂੰ ਇਕੱਠਾ ਰੱਖਣਾ, ਕੋਈ ਗੱਲ ਨਹੀਂ, ਇਹ ਇੱਕ ਦੂਜੇ ਦੇ ਜਿਹੜੀ ਕਿੰਤੂ ਪਰੰਤੂ ਨੂੰ ਆਪਾਂ ਬੰਦ ਕਰੀਏ। ਉਹਨਾਂ ਨੂੰ ਅਰਜ਼ੀ ਕਰ ਸਕਦੇ, ਬੇਨਤੀ ਕਰ ਸਕਦੇ, ਤੋਂ ਵੱਡੇ ਨੇ ਉਹ, ਅਸੀਂ ਹੁਕਮ ਨਹੀਂ ਦੇ ਸਕਦੇ। ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਭਾਈ ਇੱਕ ਦੂਜੇ ਦੇ ਕਿੰਤੂ ਪਰੰਤੂ ਨਾ ਕਰੋ, ਇਹਨੂੰ ਆਪਾਂ ਏਕਤਾ ਦਾ ਜਿਹੜਾ ਅੰਦੋਲਨ ਜਿੱਤ ਕੇ ਏਕਤਾ ਦੇ ਨਾਲ ਇਵੇਂ ਏਕਤਾ ਬਣਾ ਕੇ। ਟਕੈਤ ਸਾਹਿਬ ਵੀ ਕੱਲ੍ਹ ਆਏ ਸੀਗੇ, ਉਹਨਾਂ ਨੇ ਵੀ ਕਹਿ ਦਿੱਤਾ ਇਹ ਜਿਹੜੇ ਇਲੈਕਸ਼ਨ ਲੜੂਗੇ ਉਹ SKM ਦਾ ਹਿੱਸਾ ਨਹੀਂ ਲਓਗੇ। ਕੋਈ ਗੱਲ ਨਹੀਂ, ਇਹ ਤਾਂ SKM ਨੇ ਦੇਖਣਾ, ਜਿੱਦਣ ਸਮਝਾਓਗੇ ਕਿ ਇਕੱਲੇ ਦੀ ਰਾਏ ਥੋੜ੍ਹੀ ਹੋ ਸਕਦੀ ਹੈ ਵੀ ਟਕੈਤ ਸਾਹਿਬ ਇਕੱਲੇ ਰਾਏ ਦੇ ਦੇਣਗੇ, ਉਹ ਸਾਰਿਆਂ ਨੂੰ ਮੰਨਣਗੇ। ਇਹ ਤਾਂ SKM 'ਚ ਸਮਝੌਤਾ ਹੋਏਗਾ, ਮੈਂ ਇਕੱਲਾ ਕੌਣ ਹਾਂ, ਮੈਂ ਕੋਈ ਸਮਝੌਤਾ ਕਰਨ ਵਾਲਾ ਕੌਣ? SKM ਪੂਰਾ ਇਕੱਠਾ ਹੋਏਗਾ, ਉੱਥੇ ਜੋ ਸਮਝੌਤਾ ਹੋਏਗਾ ਉਹ ਸਾਰੇ ਮੰਨਣਗੇ। ਮਨਜੀਤ ਸਿੰਘ ਰਾਏ ਹੁਣੇ ਵੀ ਲੜ ਰਹੇ ਆ 22 ਦੇ ਇਲੈਕਸ਼ਨ, ਕਿ ਮੈਂ ਤਾਂ ਪਹਿਲਾਂ ਸਪਸ਼ਟ ਕਰਤਾ ਕਿ ਮੇਰੀ ਜਥੇਬੰਦੀ ਨੇ ਨਹੀਂ ਲੜਨਾ, ਮੈਂ ਨਹੀਂ ਲੜਨਾ, ਅਸੀਂ ਸਪੋਰਟਰ ਹਾਂ, ਡਟ ਕੇ ਸਪੋਰਟਰ ਹਾਂ, ਕਿਉਂਕਿ ਇਹ ਜਿਹੜੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ, ਇਹਨਾਂ ਨੇ 4 ਲੱਖ ਕਰੋੜ ਦੇ ਕਰੀਬ ਕਰਜ਼ਾ ਚੜ੍ਹਾਤਾ ਪੰਜਾਬ 'ਚ। ਕੋਈ ਇਹਨਾਂ ਨੂੰ ਇਹ ਨਹੀਂ ਕਿ ਕਿੱਥੋਂ ਰੈਵਨਿਊ ਜਨਰੇਟ ਕਰਨਾ, ਕਿੱਥੋਂ ਰੁਜ਼ਗਾਰ ਜਿਹੜਾ ਉਹ ਜਨਰੇਟ ਕਰਨਾ, ਕੇਵਲ ਅਤੇ ਕੇਵਲ ਆਪਣੀ ਸੱਤਾ ਵਾਸਤੇ ਲੋਕਾਂ ਨੂੰ ਫਰੀ ਦੇ ਲੁਭਾਵਣੇ ਵਾਅਦੇ ਕਰਕੇ ਇਹ ਸੱਤਾ 'ਤੇ ਆਉਣਾ ਚਾਹੁੰਦੇ ਆ, ਪਰ ਪੰਜਾਬ ਨੂੰ ਇਹ ਕੇਂਦਰ ਦਾ ਬਿਲਕੁਲ ਗੁਲਾਮ ਬਣਾ ਦੇਣਗੇ। ਸੋ ਇਹਦੇ ਬਾਰੇ ਜ਼ਰੂਰ ਵਿਚਾਰਨਾ ਚਾਹੀਦਾ, ਜੇਕਰ ਕੋਈ ਅੱਗੇ ਆਉਂਦੇ ਆ ਵੱਧ ਕੇ ਕੋਈ ਚੰਗੇ ਚਿਹਰੇ ਆਉਂਦੇ ਆ, ਆਪਾਂ ਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ, ਸਾਰੀਆਂ ਰਵਾਇਤੀ ਪਾਰਟੀਆਂ ਨੂੰ ਛੱਡ ਕੇ। ਕਿਸੇ ਪਾਰਟੀ ਨਾਲ ਸਮਝੌਤਾ ਵੀ ਹੋ ਸਕਦਾ? ਇਹ ਤਾਂ ਮੈਂ ਤੁਹਾਨੂੰ ਦੱਸਿਆ ਕਿ ਪ੍ਰਧਾਨ ਨੇ ਰਾਜਿਆਲ ਸਾਹਿਬ ਉਹਨਾਂ 'ਤੇ ਛੱਡਿਆ ਹੋਇਆ, ਉਹਨੇ ਕੀ ਕਰਨਾ, ਉਹ ਜੋ ਕਰਨਗੇ ਅਸੀਂ ਉਹਨਾਂ ਦੇ ਨਾਲ ਅਨਾਊਂਸ ਕਰ ਤੱਕ ਹੋ ਸਕਦੇ ਚਿਹਰੇ।
ਇਹ ਵੀ ਹੁਣ ਦੇਖਣਗੇ ਅਗਲੀਆਂ ਮੀਟਿੰਗਾਂ ਦੇ ਵਿੱਚ ਤੈਅ ਹੋਏਗਾ। ਰਾਜਿਆਲ ਸਾਹਿਬ ਨੂੰ ਕਿਹਾ ਹੋਇਆ ਵੀ ਤੁਸੀਂ ਤਾਂ ਅਰੇਂਜ ਕਰਨੀ ਹੈ ਮੀਟਿੰਗ, ਜਿੱਦਣ ਉਹ ਮੀਟਿੰਗ ਅਰੇਂਜ ਕਰਨਗੇ ਉਦੋਂ ਕੋਈ ਨਾ ਕੋਈ ਗੱਲ ਜਿਹੜੀ ਅਗਲੇ ਚਿਹਰਿਆਂ ਦੀ ਆ ਜਾਏ।